मत करो चिंता, मत करो नानक चिंता, मत करो चिंता तिस ही है, चिंतित ही दिसे सब कोई, दिसे सब कोई। सानू सारे नू कोई ना कोई चिंता लगी हो। बाबा जी कहते मैं जिधर भी देखदा सारी चिंता नाल भरे ने। भी ये वक्री गल है, किसी नू बच्चियां दी चिंता, किसी नू भैन भरा दी, मां बाप दी, कार विहार दी, जिहड़ी साडी सब तो वड्डी चिंता रोजी रोटी दी चिंता, जिन्हें रब भुलाया। सतगुरु सोजी देंदे ने, कहिंदे धरती तों लै के असमान तक जलां विच थलां विच जिन्ने भी जीव रब जी ने भेजे ने ना, सारिआं दी रोजी रोटी दी चिंता रब नूं है। सो करता चिंता करे जिन उपाया जग, जिन्ना जिन्ना मिलना है ओना ओना मिल जाना है, जो जो होना है वो हो जाना है। साड़ी चिंता नाल ना कुछ बदना है ते ना कुछ घटना है, इसलिए चिंता मत करो। साड़ी चिंता नाल होना ही कुछ नहीं, क्यों चिंता करता है। मत करो चिंता, मत करो नानक चिंता, मत करो। मत करो चिंता, मत करो, जपो जी, मत करो चिंता, मत करो, मत करो चिंता, मत करो, जप लो, मत करो चिंता, नानक चिंता मत करो। चल में जा चल में जात उपाय, तिना पीरो जी दे, चिंता तिस ही है, चिंता तिस ही है, चिंता तिस ही है, जप लो, चिंता तिस ही है। मत करो चिंता, मत करो, मत करो चिंता, मत करो, मत करो चिंता, मत करो, मत करो,
नानक चिंता मत करो। सौदा मूल ना हो गई ना को ले न दे चिंता तिस ही है चिंता तिस मत करो चिंता मत करो मत करो चिंता मत करो मत करो चिंता मत करो नानक चिंता मत करो चिंता मत करो उपाय शाय रात ना पिसार करे चिंता मत करो। जीव ने आख्या महाराज तुसी कहंदे चिंता ना करे कर जे मैं चिंता ना करांगा फिर मेरा कार बिहार किवें चलेगा घर परिवार बच्चे मेरे किवें पलणगे ते गुरु ग्रंथ साहिब जी की जवाब देंदे ने परंदे ना ग्रह जर दरख्त अब आस कर। कदी पंछियां वल वेख्या है ना इन्हां पंछियां धन जोड़िया है ना इन्हां आटा इकट्ठा कीता है ना इन्हां दाणे इकट्ठे कीते ने जिन्ना कुछ पेट दे वेते ओना कुछ इन्हां दे कोल है दरखत दियां डालियां ते बैठे ने दस इन्हां नूं रोज दी रोज कौन गराइयां देंदा है कौन देंदा है। जिस रब ने धरती ते भेजिया है ओदी जिम्मेवारी है बस जिन्ना मिलना है ओना मिल जाना जो होना हो जाना तेरी चिंता नाल कुछ भी नहीं बनना। एक राजा बहुत बड़ा महल बना रहा सी ते उदे विद्या गुरु नूं मिलन आ गए। वो अपने विद्या गुरु नूं महल दिखांदा है कहिंदा जिन्ने भी मजदूर पत्थर ला रहे ने ना सारिआं दी रोजी रोटी मेरे सिर ते ही है मैं चिंता करदा इन्हां। विद्या गुरु सियाणा सी कहिंदा राजन एक पत्थर दा टुकड़ा ते चुक उन्हें चुक लिया इनू तोड़ दे हलका सी उन्हें तोड़ दिता पत्थर दे विच्चों कीड़े निकले ने। विद्या गुरु कहिंदा राजन एक गल दस जेड़े पत्थर लांदे ने उन्हां नूं तूं रोटी देंदा है आ जिहड़े पत्थरां दे विच बैठे ने इन्हां नूं कौण देंदा है जिहड़े विच बैठे ने कौण देंदा है इन्हां नूं।
ਇਸ਼ਾਰਾ ਸਾਡੇ ਵੱਲ ਹੀ। ਮੈਂ ਨਾ ਚਿੰਤਾ ਕਰਾਂ ਤੇ ਟੱਬਰ ਸਾਰਾ ਹੀ ਭੁੱਖਾ ਮਰ ਜਾਏ। ਇਹ ਬੱਚੇ ਮੇਰੀ ਚਿੰਤਾ ਨਾਲ ਪੜ੍ਹ ਲਿਖ ਗਏ, ਇਹ ਘਰ ਪਰਿਵਾਰ ਮੇਰੀ ਚਿੰਤਾ ਨਾਲ ਚੱਲ ਰਿਹਾ ਹੈ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਤੈਨੂੰ ਭੁਲੇਖਾ ਪੈ ਗਿਆ। ਓਏ ਜਿੰਨੇ ਵੀ ਜੀਵ ਰੱਬ ਨੇ ਤੇਰੇ ਘਰ ਭੇਜੇ ਨੇ ਸਾਰਿਆਂ ਦੀ ਰੋਜੀ ਰੋਟੀ ਲਿਖ ਭੇਜੀ ਏ, ਜਿੰਨਾ ਜਿੰਨਾ ਮਿਲਣਾ ਏ ਓਨਾ ਓਨਾ ਮਿਲੀ ਜਾਂਦਾ ਏ, ਜੋ ਜੋ ਉਹਨਾਂ ਨੇ ਕਰਨਾ ਏ ਉਹ ਕਰੀ ਜਾਂਦੇ ਨੇ। ਤੈਨੂੰ ਭੁਲੇਖਾ ਪੈ ਗਿਆ ਵੀ ਟੱਬਰ ਮੈਂ ਪਾਲੀ ਜਾਂਦਾ, ਛੱਡ ਦੇ ਚਿੰਤਾ। ਅਗਲਾ ਸ਼ਬਦ ਸੁਣਾਵਾਂ, ਸੁਣਿਓ ਸ਼ਰਧਾ ਨਾਲ। ਚਿੰਤਾ ਛੱਡ ਅਚਿੰਤ ਰਹੋ, ਜਦ ਸਾਡੀ ਚਿੰਤਾ ਨਾਲ ਕੁਝ ਵਗਣਾ ਹੀ ਤੇ ਘਟਣਾ ਨਹੀਂ, ਕਿਉਂ ਚਿੰਤਾ ਕਰਦਾ ਹੈ? ਸਿਆਣੇ ਲੋਕ ਕਹਿੰਦੇ ਨੇ ਚਿੰਤਾ ਚਿਖਾ ਬਰਾਬਰ ਹੁੰਦੀ ਹੈ। ਤੂੰ ਚਿੰਤਾ ਲਾ ਕੇ ਕਈ ਬਿਮਾਰੀਆਂ ਲਾ ਲਈਆਂ ਨੇ। ਡਾਕਟਰ ਕੋਲ ਜਾਈਏ ਇੰਦੀ ਕਹਿੰਦਾ ਹੈ ਚਿੰਤਾ ਨਾ ਕਰਿਆ ਕਰੋ, ਰੋਗ ਹੋਰ ਵੱਧਦੇ ਜਾਂਦੇ। ਪਰ ਕਿਸੇ ਦੁਨਿਆਵੀ ਕੋਲ ਦਵਾ ਨਹੀਂ ਸਾਡੀ ਤਲੀ 'ਤੇ ਰੱਖ ਦੇਵੇ ਅਤੇ ਚਿੰਤਾ ਕਰਨੀ ਛੱਡ ਦੇਈਏ। ਪਰ ਜਿਸ ਵੈਦ ਦੀ ਗੋਦ 'ਚ ਬੈਠੇ ਉਹ ਕਹਿ ਵੀ ਰਹੇ ਨੇ ਅਤੇ ਦਵਾ ਵੀ ਦੇ ਰਹੇ ਨੇ। ਕਹਿੰਦੇ ਚਿੰਤਾ ਦਾ ਖਿਆਲ ਵੀ ਆਵੇ ਗੁਰੂ ਨਾਨਕ ਦੇ ਚਰਨਾਂ ਨਾਲ ਲੱਗ ਜਾਇਆ ਕਰ। ਆਪਣੇ ਖਿਆਲਾਂ ਨੂੰ ਗੁਰੂ ਦੇ ਖਿਆਲਾਂ ਵੱਲ ਲੈ ਜਾਇਆ ਕਰ। ਮੇਰੇ ਸਤਿਗੁਰੂ ਕਹਿੰਦੇ ਤੇਰੀ ਚਿੰਤਾ ਨਾਲ ਕੁਝ ਵਧਣਾ ਘਟਣਾ ਨਹੀਂ ਹੈ, ਰਸਨਾ ਤੇ ਵਾਹਿਗੁਰੂ ਲੈ ਕਰ, ਛੱਡ ਦੇ ਚਿੰਤਾ ਕਰਨੀ। ਚਿੰਤਾ ਛੱਡ ਅਚਿੰਤ ਰਹੋ, ਚਿੰਤਾ ਛੱਡ ਅਚਿੰਤ ਰਹੋ। ਜਪੋ ਜੀ ਚਿੰਤਾ ਛੱਡ ਅਚਿੰਤ ਰਹੋ, ਜਪ ਲਓ ਚਿੰਤਾ ਛੱਡ ਅਚਿੰਤ ਰਹੋ। ਨਾਨਕ ਲਾਗ ਪਾਈ, ਨਾਨਕ ਲਾਗ ਪਾਈ, ਨਾਨਕ ਲਾਗ ਪਾਈ, ਨਾਨਕ ਲਾਗ ਪਾਈ। ਚਿੰਤਾ ਛੱਡ ਅਚਿੰਤ ਰਹੋ, ਜਪੋ ਜੀ ਚਿੰਤਾ ਛੱਡ ਅਚਿੰਤ ਰਹੋ, ਚਿੰਤਾ ਛੱਡ ਅਚਿੰਤ ਰਹੋ, ਚਿੰਤਾ ਛੱਡ ਅਚਿੰਤ ਰਹੋ। ਪ੍ਰਭ ਪਾਸ ਜਨ ਕੀ ਅਰਦਾਸ, ਤੂੰ ਸੱਚਾ ਸਾਈਂ, ਤੂੰ ਰਖਵਾਲਾ ਸਦਾ ਸਦਾ ਹੋਂ ਤੁਦ ਧਿਆਈ। ਨਾਨਕ ਲਾਗ ਪਾਈ, ਨਾਨਕ ਲਾਗ ਪਾਈ, ਨਾਨਕ ਲਾਗ ਪਾਈ, ਨਾਨਕ ਲਾਗ ਪਾਈ। ਚਿੰਤਾ ਛੱਡ ਅਚਿੰਤ ਰਹੋ, ਸਮਾਈ ਰਹਿਆ ਸਮਾਈ, ਜੋ ਦਾ
ਦਾਸ ਤੇਰੇ ਕੀ ਨਿੰਦਾ ਕਰੇ ਤਿਸ ਮਾਰ ਪਛਾਈ। ਪੰਕਤੀ ਸੁਣਿਆ ਤੀ ਚਿੰਤਾ ਤਾਂ ਕੀ ਦੀਏ ਜੋ ਅਨਹੋਣੀ ਹੋਏ। ਕੈਸੀ ਗਿਆਨ ਭਰਪੂਰ ਬਾਤ ਹੈ। ਚਿੰਤਾ ਤੇ ਅਸੀਂ ਤਾਂ ਕਰੀਏ ਸਾਡੇ ਨਾਲ ਉਹ ਹੋ ਜਾਵੇ ਜਿਹੜਾ ਨਾ ਹੋਣਾ ਹੋਵੇ। ਅਣਹੋਣੀ ਇਹਨੂੰ ਕਹਿੰਦੇ ਨੇ ਵੀ ਇਹ ਮੇਰੇ ਨਾਲ ਹੋਣਾ ਨਹੀਂ ਸੀ, ਹੋ ਗਿਆ। ਰੱਬ ਜੀ ਕਿਸੇ ਨਾਲ ਅਣਹੋਣੀ ਕਰਦੇ ਹੀ ਨਹੀਂ। ਰੱਬ ਕਿਸੇ ਨਾਲ ਅਣਹੋਣੀ ਨਹੀਂ ਕਰਦਾ। ਜੋ ਸਾਨੂੰ ਮਿਲਿਆ ਏ ਸਾਨੂੰ ਇੰਨਾ ਹੀ ਮਿਲਣਾ ਸੀ। ਜੋ ਸਾਡੇ ਨਾਲ ਹੋ ਰਿਹਾ ਏ ਸਾਡੇ ਨਾਲ ਇਹ ਹੀ ਹੋਣਾ ਸੀ। ਜਦ ਅਣਹੋਣੀ ਰੱਬ ਕਿਸੇ ਨਾਲ ਕਰਦਾ ਹੀ ਨਹੀਂ ਤੇ ਮਹਾਰਾਜ ਕਹਿੰਦੇ ਤੂੰ ਫਿਰ ਚਿੰਤਾ ਕਿਉਂ ਕਰਦਾ ਹੈ। ਇੱਕ ਐਸੀ ਚਿੰਤਾ ਦੀ ਬਾਤ ਕਰਾਂ ਜਿਹਨੇ ਸਾਨੂੰ ਬਹੁਤ ਸਤਾਇਆ। ਇੰਝ ਲੱਗਦਾ ਏ ਸਤਿਗੁਰੂ ਸਾਡਾ ਸੁਭਾਅ ਚੰਗੀ ਤਰ੍ਹਾਂ ਜਾਣਦੇ ਨੇ। ਅੱਜ ਜੀਵ ਨੂੰ ਆਪਣੇ ਦੁੱਖਾਂ ਦੀ ਇੰਨੀ ਚਿੰਤਾ ਨਹੀਂ ਜਿੰਨੀ ਦੂਜੇ ਦੇ ਸੁੱਖਾਂ ਦੀ ਚਿੰਤਾ ਲਾ ਲੈਂਦੇ ਹਾਂ। ਕਈ ਵਾਰ ਆਪਾਂ ਦੂਜੇ ਦੀ ਸੁੱਖਾਂ ਦੀ ਚਿੰਤਾ ਵੀ ਲਾਉਂਦੇ ਹਾਂ, ਉਹਦਾ ਕਾਰ ਵਿਹਾਰ ਜਾਂ ਇੰਝ ਕਹਿ ਲਈ ਉਹ ਧਨ ਉਹ ਵਡਿਆਈ ਮੈਨੂੰ ਮਿਲਣੀ ਚਾਹੀਦੀ ਏ, ਕਿਤੇ ਮੇਰਾ ਰਿਸ਼ਤੇਦਾਰ ਦੂਜਾ ਭਰਾ ਨਾ ਲੈ ਜਾਵੇ। ਤੇ ਗੁਰੂ ਮਹਾਰਾਜ ਇਹ ਵੀ ਚਿੰਤਾ ਨਿਵਿਰਤ ਕਰਦੇ ਨੇ, ਕਹਿੰਦੇ ਰੱਬ ਏਡਾ ਭੋਲਾ ਨਹੀਂ ਤੇਰਾ ਹਿੱਸਾ ਕਿਸੇ ਹੋਰ ਦੀ ਝੋਲੀ ਪਾ ਦੇਵੇਗਾ, ਕਿਉਂ ਚਿੰਤਾ ਕਰਦਾ ਹੈ। ਛੋਟੀ ਜਿਹੀ ਉਦਾਹਰਣ ਦੇ ਦੋ ਸਾਧੂ ਸਰਲ ਸੁਭਾਅ ਜੰਗਲ ਵਿੱਚ ਸਿਮਰਨ ਕਰਦੇ ਨੇ। ਜਦੋਂ ਭੁੱਖ ਲੱਗਦੀ ਏ ਪਿੰਡ ਆਉਂਦੇ ਨੇ ਤੇ ਰੋਟੀ ਮੰਗ ਕੇ ਖਾ ਲੈਂਦੇ ਨੇ। ਅੱਜ ਜਦੋਂ ਪਿੰਡ ਵਿੱਚ ਆਏ ਨਾ ਅੱਗੋਂ ਕੁੱਤੇ ਪੈ ਗਏ ਤੇ ਜਿਹੜਾ ਸੇਵਕ ਏ ਨਾਲ ਉਹ ਕਹਿੰਦਾ ਅੱਜ ਕੁੱਤੇ ਸਾਨੂੰ ਭੁੱਖਿਆਂ ਹੀ ਰੱਖਣਗੇ, ਅੱਜ ਨਹੀਂ ਰੋਟੀ ਮਿਲਣੀ। ਸਾਧੂ ਪੂਰਾ ਸੀ ਕਹਿੰਦਾ ਨਹੀਂ ਇਸ ਤਰ੍ਹਾਂ ਨਹੀਂ ਹੁੰਦਾ, ਰੱਬ ਦੇਵੇ ਤੇ ਕੁੱਤੇ ਖੋ ਕੇ ਲੈ ਜਾਣ, ਇਹ ਨਹੀਂ ਹੁੰਦਾ। ਦੇਣ ਵਾਲਾ ਰੱਬ ਹੋਵੇ ਤੇ ਕੁੱਤੇ ਖੋ ਕੇ ਲੈ ਜਾਣ, ਹਾਂ ਜੇ ਰੱਬ ਜੀ ਨੇ ਨਹੀਂ ਦੇਣਾ ਫਿਰ ਐਵੇਂ ਕੁੱਤਿਆਂ ਦੇ ਵਿੱਚ ਬਹਾਨਾ ਬਣ ਜਾਣਾ ਹੈ। ਸੱਚੀ ਪਿਆਰੇ ਆਪਾਂ ਕਹਿੰਦੇ ਹਾਂ ਨਾ ਉਹ ਫਲਾਨੇ ਰਿਸ਼ਤੇਦਾਰ ਦੀ ਬੜੀ ਚਿੰਤਾ, ਕਿਤੇ ਉਹ ਮੇਰਾ ਕੰਮ ਨਾ ਵਿਗਾੜ। ਜੇ ਰੱਬ ਜੀ ਨੇ ਕਰਨਾ ਹੈ ਫਿਰ ਉਹ ਵੀ ਨਹੀਂ ਵਿਗਾੜ ਸਕਦਾ। ਸੱਚੀ ਇਹਨੇ ਨੂੰ ਇੱਕ ਬਿਰਧ ਮਾਤਾ ਆਉਂਦੀ ਏ ਕੁੱਤਿਆਂ ਦੇ ਦੋ ਦੋ ਚਾਰ ਚਾਰ ਸੋਟੇ ਮਾਰਦੀ ਏ ਤੇ ਸਾਧੂਆਂ ਨੂੰ ਕਹਿੰਦੀ ਭੋਜਨ ਮੇਰੇ ਘਰੇ ਖਾਓ। ਇਹ ਤੇ ਇੱਕ ਉਦਾਹਰਣ ਹੈ। ਝੋਲੀ ਹੋਵੇ ਤੇਰੀ ਹਿੱਸਾ ਹੋਵੇ ਤੇਰਾ ਦੇਣ ਵਾਲੇ ਹੋਣ ਰੱਬ ਜੀ, ਉਹ ਜੇ ਕੋਈ ਵਿੱਚ ਸਿਆਣਪ ਵੀ ਕਰਦਾ ਏ ਰੱਬ ਜੀ ਉਹਨੂੰ ਕੁੱਤਿਆਂ ਦੇ ਵਾਂਗ ਮਾਰ ਕੇ ਪਰੇ ਕਰ ਦਿੰਦੇ ਨੇ ਤੇ ਤੇਰਾ ਹਿੱਸਾ ਤੇਰੀ ਝੋਲੀ ਪਾ ਦਿੰਦੇ ਨੇ। ਤੂੰ ਇਹ ਵੀ ਚਿੰਤਾ ਨਾ ਕਰਿਆ ਕਰ, ਮੇਰੇ ਹਿੱਸੇ ਦਾ ਧਨ ਮੇਰੇ ਹਿੱਸੇ ਦੀ ਵਡਿਆਈ ਕੋਈ ਹੋਰ ਨਾ ਲੈ ਜਾਵੇ, ਕੋਈ ਨਹੀਂ ਲਿਜਾ ਸਕਦਾ, ਸਾਡੇ ਕਿਤਿਆਂ ਕੁਝ ਵੀ ਨਹੀਂ ਹੋਣਾ। ਮਹਾਂਪੁਰਸ਼ ਬਾਬਾ ਆਨੰਦ ਸਿੰਘ ਜੀ ਦੇ ਬਚਨ ਸੁਣੇ, ਮੇਰਾ ਕੀਰਤਨ ਦਾ ਵਿਸ਼ਾ ਹੀ ਇਹ ਹੈ, ਚਿੰਤਾ ਨਹੀਂ ਕਰਨੀ ਚਿੰਤਨ ਕਰਨਾ ਹੈ। ਇਹ ਤੁਸੀਂ ਚਿੰਤਨ ਕਰ ਰਹੇ ਹੋ, ਉਹ ਚਿੰਤਾ ਹੀ ਕਰਦਾ ਰਹਿੰਦਾ ਏ, ਕਦੀ ਚੇਤਾ ਵੀ ਕਰਿਆ ਕਰ। ਕੀਰਤਨ ਦਾ ਤੱਤ ਕਦੀ ਚੇਤਾ ਵੀ ਕਰਿਆ ਕਰ। ਇਹ ਸਤਿਗੁਰੂ ਜੀ ਕਿੰਨੀ ਵਾਰ ਤੁਹਾਡੇ ਕੋਲੋਂ ਦਾਤਾਂ ਲੈ ਕੇ ਮੈਂ ਵਾਅਦੇ ਕਰ ਕਰਕੇ ਮੁੱਕਰ ਗਿਆ, ਉਹ ਚਿੰਤਾ ਤੇ ਕਰਦਾ ਰਹਿੰਦਾ ਏ, ਸਾਰੀ ਸਾਰੀ ਰਾਤ ਨਹੀਂ ਸੌਂਦਾ, ਕਦੀ ਚੇਤਾ ਵੀ ਕਰਿਆ ਕਰ।
ਤੁਸੀਂ ਮੈਨੂੰ ਆਖਿਆ ਨੇਕ ਕਮਾਈ ਘਰ ਆਵੇ ਦਸਵਾਂ ਹਿੱਸਾ ਕੱਢ ਕੇ ਗਰੀਬ ਗੁਰਬੇ ਦੇ ਮੂੰਹ ਗੁਰੂ ਦੀ ਗੋਲਕ ਪਾਇਆ ਕਰ, ਗਿਣੀਏ ਕਮਾਈ ਕਦੀ ਕੱਢਿਆ ਏ ਦਸਵਾਂ। ਤੁਸੀਂ ਮੈਨੂੰ ਆਖਿਆ ਏ 24 ਘੰਟਿਆਂ ਦੇ ਵਿੱਚ 2.5-3 ਘੰਟੇ ਰੱਬ ਦੇ ਨੇ, ਚੇਤਾ ਕਰ ਕਦੀ ਕੱਢੇ ਨਹੀਂ। ਚਿੰਤਾ ਕੀਤੇ ਕੁਝ ਨਹੀਂ ਬਣਨ ਵਾਲਾ, ਚਿੰਤਨ ਕਰਨਾ ਹੈ। ਮਹਾਰਾਜ ਜੀ ਦੀ ਪਾਵਨ ਬਾਣੀ ਦੀਆਂ ਪੰਕਤੀਆਂ ਸਾਰੇ ਮਿਲ ਕੇ ਪੜ੍ਹੀਏ ਵੀ ਜਿਨ੍ਹਾਂ ਨੂੰ ਤੇ ਗੁਰੂ ਉੱਤੇ ਭਰੋਸਾ ਹੈ ਉਹਨਾਂ ਨੇ ਤੇ ਚਿੰਤਾ ਛੱਡ ਦੇਣੀ ਹੈ, ਕਿਉਂਕਿ ਮਹਾਰਾਜ ਜੀ ਨੇ ਆਪਣੇ ਪ੍ਰਵਚਨਾਂ ਰਾਹੀਂ ਗੁੱਝੇ ਭੇਦ ਸਾਡੀ ਝੋਲੀ ਪਾ ਦਿੱਤੇ। ਕੁਝ ਨਹੀਂ ਬਦਲਣਾ ਘਟਣਾ ਤੇਰੀ ਚਿੰਤਾ ਨਾਲ, ਛੱਡ ਦੇ। ਤੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ, ਤੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ। ਜਪੋ ਤੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ, ਤੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ, ਤਿੰਨ ਸਗਲੀ ਚਿੰਤ ਮਿਟਾਈ, ਸਗਲੀ ਚਿੰਤ ਮਿਟਾਈ, ਤਿੰਨ ਸਗਲੀ ਚਿੰਤ ਮਿਟਾਈ, ਤਿੰਨ ਸਗਲੀ ਚਿੰਤ ਮਿਟਾਈ। ਤੁਰਕੀ ਬਾਣੀ, ਤੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ, ਤੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ, ਪਰਮੇਸ਼ਰ ਦਿੱਤਾ ਬੰਨਾ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਬੰਨਾ, ਦੁੱਖ ਰੋਗ ਕਾ ਡੇਰਾ ਬੰਨਾ, ਆਨੰਦ ਕਰੇ ਨਰ ਨਾਰੀ, ਆਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਤਾਰੀ, ਹਰ ਹਰ ਪ੍ਰਭ ਕਿਰਪਾ ਤਾਰੀ। ਤੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ, ਤੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ, ਤੁਰਕੀ ਬਾਣੀ ਆਈ ਤਿੰਨ ਸਗਲੀ ਸੁਖ ਹੋਆ ਸਭ ਥਾਈ, ਸੰਤੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ, ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਿਹਾ ਸਭ ਨੀ ਜਾਈ, ਰਵ ਰਿਹਾ ਸਭ ਨੀ ਜਾਈ। ਤੁਰਕੀ ਬਾਣੀ ਆਏ ਤਿੰਨ ਸਗਲੀ ਚਿੰਤ ਮਿਟਾਈ, ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ, ਤੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ, ਤੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ, ਤੁਰਕੀ ਬਾਣੀ, ਤੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ, ਤੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਬਖਾਨਾ, ਹਰ ਨਾਨਕ ਸਾਚ ਨਾਨਕ ਸਾਚ ਵਖਾਨਾ, ਹਰ ਨਾਨਕ ਸਾਚ ਵਖਾਨਾ। ਤੁਰਕੀ ਬਾਣੀ, ਤੁਰਕੀ ਬਾਣੀ
सगली चिंत मिटाई, तुर की वाणी आई तिन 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 सगली चिंत मिटाई, वाहे गुरु वाहे गुरु डपलो वाहे गुरु वाहे गुरु वाहे गुरु वाहे गुरु सिमरो वाहे गुरु वाहे गुरु वाहे गुरु वाहे गुरु जपो जी वाहे।